ਉਹ ਆ ਚੱਲੀਏ ਜਿੱਥੇ ਹਵਾ ਨਸ਼ੀਲੀ ਹੋਵੇ ਨੀ, ਜਿੱਥੇ ਨਦੀ ਵੀ ਨੀਲੀ ਹੋਵੇ ਨੀ, ਜਿੱਥੇ ਰੱਬ ਨਾਲ ਗੱਲਾਂ ਕਰ ਸਕੀਏ, ਜਿੱਥੇ ਅੱਖ ਨਾ ਗਿੱਲੀ ਹੋਵੇ ਨੀ। ਉਹ ਆ ਚੱਲੀਏ ਜਿੱਥੇ ਪਾਣੀ ਸ਼ਰਬਤ ਵਰਗਾ ਨੀ, ਜਿੱਥੇ ਕੋਈ ਕਿਸੇ ਨਾਲ ਲੜਦਾ ਨੀ, ਜਿੱਥੇ ਜਾਨ ਦੀ ਕੋਈ ਕੀਮਤ ਹੋਏ, ਜਿੱਥੇ ਬਿਨਾਂ ਗੱਲ ਕੋਈ ਮਰਦਾ ਨਹੀਂ।